गुरु के उपदेश बिना बिन मुक्त ना कोए कोई भी दुनिया से मुक्त नहीं हुंदा। कल्ली अपनी गल नहीं है भी आपां गुरु वाले नहीं बनांगे तो मुक्त नहीं होवांगे भी कल्ला सिख धर्म ये गल कहिंदा महाराज कहिंदे नहीं। भावें किसी भी धर्म का व्यक्ति है जिन्ना चिर गुरु नहीं ना धारण करता मुक्त हो ही नहीं सकता। गुरमुखो सुख देव नाम का जिहड़ा रिखी सी ना 12 साल बाद इहदा जन्म होया। वैसे बच्चे का जन्म 9-10 महीने में हो जाता है, कोई पहला भी 8 महीने के भी ज 7 महीने के भी जन्म लै लेंदे, पर सुखदेव का जन्म 12 साल बाद होया। देवत्या ने जाके भगवान नूं बेनती की, कहन लगे जन्म नहीं लैंदा पिया। पुछया भी सुख बच्चे तू जन्म क्यों नहीं लैंदा, कहिंदा जी बाहर माया है, मैं जन्म लवांगा। लिव छुड़की लगी तृष्णा माया, अमर वरताया बाहर निकलांगा माँ दे गर्भ चों, पेट तो बाहर ते माया ने चिमड़ जाना, मैं नहीं जन्म लवांगा। भगवान जी कहन लगे चलो कोई गल नहीं, आपां माया ही रोक देने, तू जन्म ते लै एक छिन वास्ते, जिन्ने चिर उहने जन्म लैना ना उन्ने वास्ते माया रोक दिंदे। जन्म मिलिया, जन्म लैंदिआं नाल ही कहिंदा मैं ते जंगल नूं चलिआ, मैं नहीं रहना घर, इत्थे माया ममता चंबड़दी है, मैं नहीं रहांगा, मैं ते बाहर चलिआ। जंगल वे चला गया, जंगल वे जाके बड़े जप कीते तप कीते, भुखा रहा प्यासा रहा, बड़ियां मशक्कतां करदा पिआ, भी घर भी छड्डिआ ते रब भी नहीं मिलिआ, गल माड़ी होवेगी, मिलना रब नूं जरूर। जदों बड़ी लंबी साधना की ना इस रिखी ने, तो उस वेले आवाज़ आई काश दे विचों, कहन लगे सुखदेव जी इस तरह नहीं रब मिलेगा। कहिंदा जी किवें मिलेगा, कहिंदा गुरु धारण कर फिर रब मिलेगा, गुरु बिना नहीं मिलता है। सुखदेव बड़ा स्याणा व्यक्ति है, रिखी है, उन्हें सवाल किया भी फिर गुरु कितों मिलेगा, मैं गुरु बनावा किनू जिहड़ा मैनू रब नाल मिले। अगला उत्तर यह मिलिया भी एक जनक नाम का राजा, उन्हों गुरु बना ला। गल सुनी मन में भरोसा नहीं आया, कहन लगा मैं जन्म लेंदे ही जंगल में आ गया, जपी तपी बन गया, जंगलों में ही रहा, कदे बंदे इंसान के मत्थे ही नहीं लगा, मैं राजे नू गुरु बनावा, राजा के वकारां विच। हुण साडी सारयां दी बिरती इहो ही है भी राजे जिहड़े वकार भोगदे ने राजे पापी हुंदे, क्योंकि बहुत आत राजे है ही इस तरह दे ने, कोई कोई चंगा हुंदा। चलो मन ते नहीं मनदा, चल पिया, कई बार साडा मन भी नहीं मनदा, असीं गुरद्वारे नूं चलदे आ ना, जां सानूं कोई कहे भी सिख बन जा अमृत छकला, साडा मन कोई नहीं, पर बद्धा चट्टी असीं तोरी पैंदे आ भी हुण जाणा ही पैगा। इह भी बद्धा चट्टी चल ही पिया भी जाणा पैणा, पर मन कोई नहीं मन्निआ। जदों गुरु दे दर ते पहुँचा तो उत्थे नृत करन वालियां नृतकारियां महल विच नचदियां पईआं, तो उस वेले नक चढ़ाया तो नाल ही इन्हें टेढ़ा जिहा मूँह करके आख्या, नाल नारद जी गए ना इहदे नाल विचोले बन के, भी चल मैं तैनू लै के चलदा। कहन लगा हूँ मैं सन्यासी, मैं योगी, मैं जंगल विच रहण वाला, मैं तो जन्म लैंदिआं ही जंगल विच आ गया, जिन्हों गुरु बनाउन आया वह तो वेखो नाच वेंदा पिया, ये वकारा च डुब्या पिया, इनू क्यों गुरु बनावा। मैं उन्होंने जानिया भी ये मन में शक पैदा हो गया, जदों चेले के मन में शक पैदा हो जाए ना उदों मुक्ति नहीं हो सकती, भावें चेला किस तरह का भी हो मुक्त नहीं हुंदा जदों गुरु ते शक कर लवे। दो उदाहरण सिख धर्म के आपां लै लईए, भाई गुरदास जिया मन दे विच शंका पैदा हो गया भी सिख पूरा होना चाहिए मुक्त हो जाता, गुरु हरगोबिंद पातशाह जान गया भी ये मन में थोड़ी वड्याई आ गई, महाराज जिया ने भेज दिता घोड़िया का व्यापार करन वास्ते, उत्थे जदों प्रीख्या पई तो वह दौड़ गया। साखी लम्मी आपां सरवण कीती कई बार, जदों कई साल बाद महाराज को आया सतगुरु कहन लगे सिख तो पूरा सी फिर तंबू पाड़ के ते दौड़िया क्यों, चरण फड़ लै। नहीं महाराज, सिख भावें किन्ना भी पूरा होवे पर गुरु बख्शिश बिना कुछ नहीं होता। तो दूजा सवाल, दूजी साखी आउंदी है, दसवें पातशाह महाराज हजूर साहब बैठे ने सामने धनुख महाराज दे पिया, कोई सिख मत्था टेकन आया, उहदे मन विच भी यह सवाल आ गया भी यह धनुख तो केवल विखाउण वास्ते रखिया, इनू महाराज चला थोड़ी सकते, क्योंकि महाराज का कद काठ आम
ਹੀ ਮੰਨਿਆ ਜਾਂਦਾ ਸੀ ਵੀ ਬਹੁਤੇ ਲੰਮੇ ਜਵਾਨ ਜਾਂ ਬਹੁਤੇ ਭਲਵਾਨਾਂ ਵਰਗੇ ਸਰੀਰ ਵਾਲੇ ਮਹਾਰਾਜ ਨਹੀਂ ਸਨ। ਮਨ ਵਿੱਚ ਸ਼ੱਕ ਪੈਦਾ ਹੋ ਗਿਆ ਵੀ ਇਹ ਤਾਂ ਵਿਖਾਉਣ ਨੂੰ ਰੱਖਿਆ, ਐਡਾ ਵੱਡਾ ਧਨੁਸ਼ ਇਹਨੂੰ ਕੌਣ ਚਲਾ ਸਕਦਾ। ਮਹਾਰਾਜ ਜਾਣ ਗਿਆ ਵੀ ਸਿੱਖ ਦੇ ਮਨ ਵਿੱਚ ਸ਼ੰਕਾ ਪੈ, ਜਦੋਂ ਸ਼ੰਕਾ ਹੋ ਜਾਵੇ ਉਦੋਂ ਮੁਕਤੀ ਨਹੀਂ ਹੈ। ਸਤਿਗੁਰੂ ਕਹਿੰਦੇ ਲਿਆਓ ਤੀਰ ਕਮਾਨ ਅਤੇ ਚਲਾਈਏ, ਚਲਾ ਕੇ ਸ਼ੰਕਾ ਦੂਰ। ਹੁਣ ਇਹਦੇ ਮਨ ਵਿੱਚ ਵੀ ਸ਼ੰਕਾ ਆ ਗਿਆ ਵੀ ਇਹ ਤਾਂ ਰਾਜਾ ਨਾਚ ਵਹਿੰਦਾ ਪਿਆ, ਜਨਾਨੀਆਂ ਔਰਤਾਂ ਨਚਾਉਂਦਾ ਪਿਆ, ਮੈਂ ਜਨਮ ਲੈਂਦਿਆਂ ਹੀ ਜੰਗਲ ਵਿੱਚ ਚਲਾ ਗਿਆ, ਮੇਰਾ ਗੁਰੂ ਕਿਵੇਂ ਹੋ ਸਕਦਾ। ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਨਾ ਆਪਣੇ ਕਿਸੇ ਤਰੀਕੇ ਦੇ ਨਾਲ ਆਪਣੀ ਸ਼ਕਤੀ ਨਾਲ ਕਹਿ ਲਈਏ ਜਾਂ ਆਪਣੇ ਨੌਕਰਾਂ ਨੂੰ ਕਹਿ ਕੇ ਨਾ ਡਿਊਟੀ ਨੂੰ ਅੱਗ ਲਵਾਈ ਬਾਹਰ, ਆ ਕੇ ਰੌਲਾ ਵੀ ਪਾਇਆ ਸਿਪਾਹੀਆਂ ਨੇ ਵੀ ਅੱਗ ਲੱਗ ਗਈ ਹੈ। ਅਤੇ ਸਭ ਤੋਂ ਪਹਿਲਾਂ ਇਹ ਭੱਜਿਆ, ਉਹਨਾਂ ਨੇ ਪੁੱਛਿਆ ਉਹ ਕਿੱਧਰ ਚੱਲਿਆ, ਕਹਿੰਦਾ ਜੀ ਮੇਰੀਆਂ ਖੜਾਵਾਂ ਉੱਥੇ ਰਹਿ ਗਈਆਂ, ਲੱਕੜ ਦੀਆਂ ਖੜਾਵਾਂ ਅੱਗ ਵਿੱਚ ਸੜ ਜਾਣਗੀਆਂ, ਨੰਗੇ ਪੈਰੀ ਤੁਰਨਾ ਔਖਾ ਹੋਵੇਗਾ। ਫਿਰ ਉਹਨਾਂ ਨੇ ਇਹਦੀ ਮਨ ਨੂੰ ਸੱਟ ਮਾਰੀ, ਕਹਿਣ ਲੱਗੇ ਤੇਰੀਆਂ ਤਾਂ ਉੱਥੇ ਖੜਾਵਾਂ ਪਈਆਂ, ਪੈਸੇ ਦੋ ਪੈਸੇ ਦੀਆਂ ਹੋਣਗੀਆਂ, ਹੋ ਸਕਦਾ ਤੈਨੂੰ ਕਿਸੇ ਨੇ ਫ੍ਰੀ ਦਿੱਤੀਆਂ ਵੀ ਹੋ ਸਕਦੀਆਂ ਸਾਧੂ ਜਾਣ ਕੇ। ਮੇਰੀ ਡਿਊਟੀ ਨੂੰ ਅੱਗ ਲੱਗ ਗਈ, ਲੱਖਾਂ ਦਾ ਨੁਕਸਾਨ ਹੁੰਦਾ ਪਿਆ, ਮੈਂ ਤਾਂ ਚੁੱਪ ਕਰਕੇ ਬੈਠਾ। ਦੱਸ ਹੁਣ ਮੈਂ ਫਸਿਆ ਹੋਇਆ ਕਿ ਤੂੰ ਫਸਿਆ ਹੋਇਆ। ਫਿਰ ਉਹ ਚੋਟ ਲੱਗੀ ਮਨ ਨੂੰ ਵੀ ਵਾਕਿਆ ਮੈਂ ਤਾਂ ਇੱਕ ਪੈਸੇ ਦੀਆਂ ਖੜਾਵਾਂ ਪਿੱਛੇ ਫਸਣ ਤੋਂ ਭਾਵ ਇਹ ਨਹੀਂ ਵੀ ਬਹੁਤੇ ਕਰੋੜਾਂ ਅਰਬਾਂ ਹੋਣਗੇ ਅਤੇ ਫਿਰ ਹੀ ਫਸਾਂਗੇ। ਕਈ ਵਾਰੀ ਬੰਦਾ ਗਲੀ ਦੇ ਕੱਖ 'ਤੇ ਹੀ ਫਸ ਜਾਂਦਾ ਹੈ ਜਦੋਂ ਮਨ ਫਸਣਾ ਹੋਵੇ। ਕਹਿੰਦੇ ਦੱਸ ਤੂੰ ਖੜਾਵਾਂ ਦੇ ਵਿੱਚ ਹੀ ਫਸ ਗਿਆ ਨਾ, ਤੈਨੂੰ ਖੜਾਵਾਂ ਮਿਲੀਆਂ, ਤੂੰ ਉਹਦੇ ਮੋਹ 'ਚੋਂ ਨਹੀਂ ਨਿਕਲ ਸਕਿਆ। ਮੈਨੂੰ ਤਾਂ ਐਡਾ ਵੱਡਾ ਰਾਜ ਮਿਲਿਆ, ਮੈਂ ਤਾਂ ਫਿਰ ਵੀ ਚੁੱਪ ਕਰਕੇ ਬੈਠਾ ਵੀ ਕੋਈ ਨਹੀਂ, ਭਾਣੇ ਵਿੱਚ ਹੀ ਅੱਗ ਲੱਗੀ ਹੈ, ਭਾਣੇ ਵਿੱਚ ਹੀ ਬੁੱਝ ਜਾਣੀ ਹੈ। ਸਮਝ ਆਈ? ਕਹਿਣ ਤੋਂ ਭਾਵ ਇਹ ਜੇ ਕੋਈ ਬੰਦਾ ਇਹ ਗੱਲ ਕਵੇ ਨਾ ਵੀ ਮੈਂ ਜਨਮ ਲੈਂਦਿਆਂ ਜੰਗਲ 'ਚ ਚਲੇ ਜਾਵਾਂ, ਜਪ ਤਪ ਕਰਾਂ ਅਤੇ ਮੈਨੂੰ ਮਾਇਆ ਨਹੀਂ ਵਿਆਪੇਗੀ, ਇਹ ਵੀ ਕਹਿੰਦਾ ਸੀ ਨਾ, ਮੈਂ ਜਨਮ ਨਹੀਂ ਲੈਣਾ ਬਾਹਰ ਅਤੇ ਮਾਇਆ ਚਿੰਬੜ ਜਾਏਗੀ ਜਨਮ ਲੈਂਦਿਆਂ। ਭਗਵਾਨ ਨੇ ਮਾਇਆ ਰੋਕ ਕੇ ਜਨਮ 'ਤੇ ਦਵਾਇਆ, ਪਰ ਮਾਇਆ ਤੋਂ ਫਿਰ ਵੀ ਨਹੀਂ ਬਚ ਸਕੇ। ਉਹ 54 ਦੀਆਂ ਰੁਪਈਏ ਦੀਆਂ ਪੈਸੇ ਦੀਆਂ ਧੇਲੇ ਦੀਆਂ ਕਿੰਨੇ ਦੀਆਂ ਖੜਾਵਾਂ ਉਹਨਾਂ ਸਮਿਆਂ 'ਚ ਕਿੰਨੇ ਦੀਆਂ ਹੋਣਗੀਆਂ, ਹੋ ਸਕਦਾ ਫ੍ਰੀ ਹੋਣ। ਉਹਦਾ ਮੋਹ ਵੀ ਨਹੀਂ ਛੁੱਟਿਆ, ਇਹ ਮਾਇਆ ਦਾ ਕੋਈ ਪਤਾ ਨਹੀਂ ਵੀ ਇਹਨੇ ਕਿਹੜੇ ਬੰਨਿਓ ਆ ਕੇ ਜਫਾ ਪਾ ਲੈਣਾ ਹੈ। ਮਹਿੰਗੀ ਚੀਜ਼ ਵੀ ਹੋ ਸਕਦੀ ਹੈ ਔਰ ਸਸਤੀ ਵੀ ਹੋ ਸਕਦੀ ਹੈ, ਨਾ ਮਾਤਰ ਵੀ ਹੋ ਸਕਦੀ ਹੈ। ਜਦੋਂ ਚੋਟ ਵੱਜੀ ਨਾ, ਹੁਣ ਗੁਰੂ ਨੂੰ ਪਤਾ ਵੀ ਚੋਟ ਕਿਵੇਂ ਮਾਰਨੀ ਹੈ ਤਾਂ ਕਿੱਥੇ ਮਾਰਨੀ ਹੈ। ਜਦੋਂ ਚੋਟ ਟਿਕਾਣੇ 'ਤੇ ਵੱਜੇਗੀ ਨਾ, ਫਿਰ ਕੰਮ ਕਰੇਗੀ। ਕਿਸੇ ਸੌਦਾਗਰ ਦਾ ਨਾ ਜਹਾਜ਼ ਖਰਾਬ ਹੋ ਗਿਆ, ਵਿਦਵਾਨਾਂ ਨੇ ਲਿਖਿਆ ਵੀ ਜਹਾਜ਼ ਖਰਾਬ ਹੋ ਗਿਆ, ਚੱਲਦਾ ਚੱਲਦਾ ਰੁਕਿਆ। ਅਤੇ ਉਹਨੇ ਪੁੱਛਿਆ ਵੀ ਇੱਥੇ ਕੋਈ ਹੈ ਮਕੈਨਿਕ ਬਣਾਉਣ ਵਾਲਾ ਜਿਹੜਾ ਪੂਰਾ ਹੰਡਿਆ ਵਰਤਿਆ ਹੋਵੇ। ਕਿਸੇ ਨੇ ਦੱਸਿਆ ਵੀ ਇੱਥੇ ਇੱਕ ਬੜੀ ਲੰਮੀ ਉਮਰ ਦਾ ਵਿਅਕਤੀ ਅਤੇ ਸਾਰੀ ਉਮਰ ਇਹੋ ਕੰਮ ਹੀ ਕਰਦਾ, ਉਹਨੂੰ ਲੈ ਕੇ ਆਓ। ਜਦੋਂ ਉਸ ਵਿਅਕਤੀ ਨੂੰ ਲੈ ਕੇ ਆਉਂਦਾ ਨਾ ਜਿਹਨੂੰ ਪੂਰਾ ਤਜਰਬਾ ਹੈ, ਉਹ ਜਹਾਜ਼ ਦੇ ਨਾਲ ਮਾੜਾ ਮਾੜਾ ਥੋੜਾ ਮਾਰਦਾ, ਟਨ ਟਨ ਦੀ ਆਵਾਜ਼ ਕਰਦਾ ਅੱਗੇ ਤੁਰਿਆ ਗਿਆ। ਅਤੇ ਜਿੱਥੇ ਉਹਨੂੰ ਰੋਗ ਲੱਭਾ ਨਾ ਵੀ ਇੱਥੋਂ ਜਾਮ ਹੋਇਆ, ਉਹਨੂੰ ਪਤਾ ਲੱਗ ਗਿਆ ਵੀ ਇਹ ਜਾਮ ਹੋ ਗਿਆ ਚੱਲਦਾ ਚੱਲ, ਉੱਥੇ ਜਾ ਕੇ ਉਹਨੇ ਕਰਾਰੀ ਜੀ ਸੱਟ ਮਾਰੀ ਥੋੜੇ ਦੀ ਅਤੇ ਉਹ ਚੱਲ ਪਿਆ। ਸੌਦਾਗਰ ਬੜਾ ਖੁਸ਼ ਹੋਇਆ ਵੀ ਇਹਨੇ ਖੋਲ੍ਹਿਆ ਨਹੀਂ ਹੈ, ਕੁਛ ਕੀਤਾ ਨਹੀਂ ਹੈ, ਕਈ ਵਾਰ ਮਾੜਾ ਮਾੜਾ ਟਣਕਾਇਆ ਅਤੇ ਜਾ ਕੇ ਸੱਟ ਮਾਰੀ ਹੈ ਅਤੇ ਚੱਲ ਪਿਆ। ਸੌਦਾਗਰ ਕਹਿਣ ਲੱਗਾ ਵੀ ਕਿੰਨੇ ਪੈਸੇ ਤੇਰੀ ਇਸ ਜਿਹੜਾ ਤੂੰ ਕੰਮ ਕੀਤਾ? ਉਹਨੇ ਪੈਸੇ ਹਜ਼ਾਰਾਂ ਵਿੱਚ ਮੰਗ ਲਏ, ਇੰਨੇ ਪੈਸੇ ਮੇਰੀ ਫੀਸ ਹੈ। ਸੌਦਾਗਰ ਬੜਾ ਹੈਰਾਨ ਹੋਇਆ, ਕਹਿਣ ਲੱਗਾ ਮਿੰਟ ਤੇਰੇ ਪੰਜ ਨਹੀਂ ਲੱਗੇ, ਮਾੜੀ ਮਾੜੀ ਥੋੜੀ ਮਾਰਦਾ ਆ ਕੇ ਇੱਥੇ ਆ ਕੇ ਥੋੜੀ ਮਾਰੀ ਹੈ ਅਤੇ ਚੱਲ ਪਿਆ, ਪੰਜਾਂ ਮਿੰਟਾਂ ਦੇ ਹਜ਼ਾਰਾਂ ਕਿਵੇਂ ਹੋ ਸਕਦਾ? ਅਤੇ ਉਹ ਜਿਹੜਾ ਮਕੈਨਿਕ ਆਇਆ ਨਾ, ਕਹਿਣ ਲੱਗਾ ਬਿਲਕੁਲ ਤੇਰੀ ਗੱਲ ਠੀਕ ਹੈ ਵੀ ਮਿੰਟ ਮੈਨੂੰ ਪੰਜ ਨਹੀਂ ਲੱਗੇ, ਪਰ ਤੈਨੂੰ ਇਹ ਨਹੀਂ ਪਤਾ ਵੀ ਇਹਨਾਂ ਪੰਜਾਂ ਮਿੰਟਾਂ ਦੇ ਪਿੱਛੇ ਮੇਰਾ 80 ਸਾਲ ਦਾ ਤਜਰਬਾ ਲੱਗਾ, ਮੇਰੀ ਥਾਂ 'ਤੇ ਕਿਸੇ ਹੋਰ ਨੂੰ ਲੈ ਆਉਂਦਾ, ਉਹਨੇ ਤੇਰਾ ਸਾਰਾ ਜਹਾਜ਼ ਖੋਲ੍ਹ ਕੇ ਰੱਖ ਦੇਣਾ ਸੀ, ਅਤੇ ਮੁੜ ਕੇ ਉਹਨੇ ਕਹਿਣਾ ਸੀ ਵੀ ਆਹ ਵੀ ਲੈ ਕੇ ਆ ਨਵਾਂ ਪੈਣਾ ਅਤੇ ਆਹ ਵੀ ਲੈ ਕੇ ਆ ਨਵਾਂ ਪੈਣਾ, ਉਹਨੇ ਦਾ ਜਹਾਜ਼ ਨਹੀਂ ਜਿੰਨਾ ਖਰਚਾ ਕਰਾਉਣਾ। ਪਰ ਮੇਰੇ ਕੋਲ ਇੱਕ ਤਜਰਬਾ ਸੀ, ਇੱਕ ਹੁਨਰ ਸੀ, ਮੈਂ ਆਪਣੇ ਹੁਨਰ ਦੀ ਵਰਤੋਂ ਕੀਤੀ, ਇਹ ਮਿੰਟ ਭਾਵੇਂ 5 ਲੱਗੇ ਪਰ ਤੇਰਾ ਕੰਮ ਮੈਂ ਬਣਾ ਦਿੱਤਾ, ਮੇਰਾ ਇਹਦੇ ਮਗਰ 80 ਸਾਲ ਦਾ ਤਜਰਬਾ ਲੱਗਾ, ਫੀਸ ਤਾਂ ਹੁਣ ਇੰਨੀ ਲੱਗੇਗੀ ਜਿੰਨੀ ਮੈਂ ਮੰਗੀ ਹੈ। ਜਿਹੜਾ ਗੁਰੂ ਹੁੰਦਾ ਨਾ, ਉਹ ਵੀ ਇਸ ਤਰ੍ਹਾਂ ਦਾ ਤਜਰਬੇਕਾਰ ਹੀ ਹੁੰਦਾ, ਉਹ ਸੱਟ ਉੱਥੇ ਮਾਰਦਾ ਜਿੱਥੋਂ ਪਤਾ ਵੀ ਹੁਣ ਇੱਥੇ ਆ ਕੇ ਗੱਲ ਬਣਨੀ ਹੈ। ਉਹਨੇ ਸੱਟ ਜਦੋਂ ਮਾਰੀ ਨਾ ਵੀ ਤੇਰੀਆਂ ਖੜਾਵਾਂ ਅਤੇ ਪੈਸੇ ਦੀਆਂ,
ਅਤੇ ਮੇਰਾ ਮਹਿਲ ਹਜ਼ਾਰਾਂ ਲੱਖਾਂ ਦਾ, ਮੈਂ ਤਾਂ ਬੈਠਾ ਅਤੇ ਤੂੰ ਭੱਜਿਆ। ਫਿਰ ਉਹ ਸੱਟ ਬੜੀ ਟਿਕਾਣੇ 'ਤੇ ਵੱਜੀ ਜਾ ਕੇ, ਭੱਜ ਕੇ ਪੈਰ ਫੜਦਾ ਪਿਆ। ਜੀ ਮੈਨੂੰ ਚੇਲਾ ਬਣਾ ਲਓ। ਕਹਿਣ ਲੱਗੇ ਨਾ ਪੁੱਤਰਾ, ਹੁਣ ਉਹ ਚੇਲੇ ਵਾਲਾ ਕੰਮ 'ਤੇ ਗਿਆ ਹੀ ਲੰਘ। ਜਦੋਂ ਪਹਿਲਾਂ ਆਇਆ ਸੀ ਉਦੋਂ ਤਾਂ ਬਣਾ ਲੈਂਦੇ, ਪਰ ਤੇਰੇ ਮਨ 'ਚ ਪੈ ਗਿਆ ਸ਼ੱਕ, ਤਾਂ ਜਿਹਦੇ ਚੇਲੇ 'ਚ ਸ਼ੱਕ ਪਵੇ ਉਹ ਨਹੀਂ ਅਸੀਂ ਬਣਾ ਸਕਦੇ। ਹੁਣ ਉਹਨੇ ਵੀ ਆਪਣਾ ਮਨ ਪੱਕਾ ਕਰ ਲਿਆ ਵੀ ਜੇ ਗੁਰੂ ਬਣਾਉਣਾ ਤਾਂ ਫਿਰ ਇਹਨੂੰ ਹੀ ਬਣਾਉਣਾ ਹੈ, ਭਾਵੇਂ ਜੋ ਮਰਜ਼ੀ ਹੋਵੇ। ਭਾਈ ਦਇਆ ਸਿੰਘ ਜਦੋਂ ਸੀਸ ਦਿੰਦੇ ਪਏ ਨਾ, ਤਾਂ ਗੁਰੂ ਤਾਂ ਉਦੋਂ ਹੋਰ ਵੀ ਕਿਸੇ ਨੂੰ ਧਾਰਨ ਕਰ ਸਕਦੇ ਸੀ, ਪਰ ਉਹਨਾਂ ਦੇ ਮਨ ਵਿੱਚ ਵੀ ਇਹ ਸੀ ਵੀ ਭਾਵੇਂ ਸੀਸ ਦੇਣਾ ਹੀ ਪਵੇ, ਗੁਰੂ ਤਾਂ ਇਹੋ ਹੀ ਧਾਰਨ ਕਰਨਾ ਹੈ। ਸੀਸ ਦੇ ਕੇ ਗੁਰੂ ਪ੍ਰਾਪਤ ਕਰ ਲਿਆ। 12 ਸਾਲ ਦਰ 'ਤੇ ਖਲੋਤਾ ਰਿਹਾ। ਕਈਆਂ ਵਿਦਵਾਨਾਂ ਨੇ ਲਿਖਿਆ ਵੀ ਜਿਸ ਪਾਸੇ ਰਸੋਈ ਸੀ ਨਾ ਜਨਕ ਰਾਜੇ ਦੀ, ਪ੍ਰਸ਼ਾਦਾ ਛਕਦਾ, ਉਸ ਪਾਸੇ ਖਲੋਤਾ ਜਾ ਕੇ। ਉਦੋਂ ਲੋਕ ਪੱਤਲਾਂ ਵਿੱਚ ਪ੍ਰਸ਼ਾਦਾ ਛਕਦੇ ਸਨ, ਰੁੱਖ ਦੇ ਪੱਤੇ ਵਿੱਚ ਰੱਖ ਕੇ ਪ੍ਰਸ਼ਾਦਾ ਛਕ ਲੈਣਾ। ਭਾਂਡਿਆਂ ਭੁੰਡਿਆਂ ਦਾ ਬਹੁਤਾ ਇੰਤਜ਼ਾਮ ਨਹੀਂ ਹੁੰਦਾ ਜਾਂ ਕੋਈ ਉਸ ਸਮੇਂ ਦਾ ਕੋਈ ਹਿਸਾਬ ਹੋਵੇਗਾ। ਜਦੋਂ ਉਹਨਾਂ ਨੇ ਪ੍ਰਸ਼ਾਦਾ ਛਕਣਾ, ਉਹ ਪੱਤਲਾਂ ਚੁੱਕਣੀਆਂ ਅਤੇ ਬਾਰੀ ਖੁੱਲ੍ਹਣੀ, ਤਾਕੀ ਖੁੱਲ੍ਹਣੀ ਅਤੇ ਉਹਦੇ ਵਿੱਚੋਂ ਦੀ ਬਾਹਰ ਸੁੱਟਣੀ ਆ। ਜਿਹੜੇ ਪਾਸੇ ਸੁੱਟਣੀਆਂ ਉੱਥੇ ਇਹ ਖੜ੍ਹਾ ਹੋਇਆ। ਇਹਦੇ ਸਿਰ 'ਤੇ ਜਾ ਕੇ ਉਹ ਜੂਠੀਆਂ ਪੱਤਲਾਂ ਜਿਨ੍ਹਾਂ 'ਤੇ ਸਬਜ਼ੀ ਭਾਜੀ ਲੱਗੀ ਜਾ ਕੇ ਸਿਰ 'ਚ ਡੱਗਣੀਆਂ, ਕੱਪੜਿਆਂ 'ਤੇ ਲੱਗਣੀਆਂ, ਪਰ ਖਲੋਤਾ ਰਿਹਾ। ਕਹਿੰਦਾ ਕੋਈ ਗੱਲ ਨਹੀਂ, ਗੁਰੂ ਦੀ ਜੂਠ ਹੈ, ਫਿਰ ਕੀ ਹੋਇਆ। 12 ਸਾਲ ਖੜ੍ਹਿਆ, ਫਿਰ ਜਾ ਕੇ ਉਹਨਾਂ ਨੇ ਆਖਿਆ ਵੀ ਹੁਣ ਆ ਜਾ, ਹੁਣ ਤੇਰਾ ਮਨ ਪੱਕਾ ਹੋ ਗਿਆ, ਹੁਣ ਨਹੀਂ ਤੂੰ ਡੋਲੇਂਗਾ। ਮਹਾਰਾਜ ਇੱਥੇ ਬਚਨ ਬਖਸ਼ਿਸ਼ ਕਰਦੇ, ਕਹਿਣ ਲੱਗੇ ਗੁਰਮੁਖਾ ਬਚਨ ਇਹ ਹੈ, ਸਾਚ ਸ਼ਬਦ ਬਿਨ ਮੁਕਤ ਨਾ ਪਾਵੇ, ਗੁਰੂ ਦੇ ਉਪਦੇਸ਼ ਤੋਂ ਬਿਨਾਂ ਮੁਕਤੀ ਨਹੀਂ ਮਿਲਦੀ ਹੈ। ਜੇ ਮਿਲਦੀ ਹੁੰਦੀ ਤਾਂ ਸੁਖਦੇਵ ਨੂੰ ਕੀ ਲੋੜ ਸੀ 12 ਸਾਲ ਉੱਥੇ ਖਲੋਤਾ ਰਿਹਾ ਅਤੇ ਜੂਠੀਆਂ ਪਤਲਾਂ ਸਿਰ 'ਚ ਪਵਾਉਂਦਾ ਰਿਹਾ। ਇਸ ਕਰਕੇ ਬਚਨ ਇਹ ਹੈ ਮਹਾਰਾਜ ਜੀਆਂ ਦਾ ਕਿ ਪੂਰੇ